ये धमान चैनल देख रहे सारे दर्शकों का अमरजीत धमान वालों निघा निघा स्वागत है जी। सो अज महिला दिवस जो कि अंतरराष्ट्रीय महिला दिवस है, अज यह हर देश दे विच, हर शहर दे विच, हर पिंड दे विच यह मनाया जा रहा है। सो साडे वालों पहला तो इस महिला दिवस दियां सारियां नूं लख लख वधाइयां। सो अज विश्वकर्मा भवन रोपड़ रोड कुराली दे विच भी यह जो महिला दिवस है अज बीबियां दे वालों मनाया जा रहा है। जगदीप कौर जो कि महिला कांग्रेस दे जो प्रधान ने अते होर भी इत्थे महिलावां सारियां रल मिल के इकट्ठियां हो के अज महिला दिवस मना रही ने। तो आओ आपां तुहानूं इत्थों दी पूरी जानकारी दिखाउने आ ते गल्लबात भी करदे आ। मैं तुहाडा सब दा वैलकम करदी हाँ
जीते, तुम सारे बधाई के पात्र हो। सब ने सब कुछ दस ही दिया है। मेरा तो मानना यह है कि कोई टाइम होता से कोई कहता से कि मैन एंड वूमेन च कोई डिफरेंस है, तो इन्हों सबू इक्वल अपॉर्चुनिटीज मिलनिया चाहिए हैं। पर हूँ वो इक्वल तो कितने पार कर चुकी ने वूमेन, वो बहुत उपर जा चुकी है नाउ, दे डोंट नीड एनी टाइप ऑफ इक्वैलिटी, दे विल क्रॉस द पार, वो होर उपर जा। इंटरनेशनल वूमेंस डे एक दिन नहीं सगो रोज ही आप मनाना चाहिए, हर दिन नई शुरुआत और अच्छे वो शुरू करना चाहिए। थैंक यू एवरीवन। सो मेरे वालों सबू हैप्पी इंटरनेशनल वूमेंस डे। गलबात करते हैं आप मैडम परमिंदर कौर जी के नाल। सत श्री अकाल जी। सत श्री अकाल वीर जी। अज महिला दिवस मनाया तुसी विश्वकर्मा मंदिर कुराली दे विच की कहोगे? अज 8 मार्च जिवें कि तुहानू पता है हर साल यह दिवस मनाया जाता है, तो हर साल इस्त्री विंग वालों ये भी दिवस मनाया जाता है। मैडम बलविंदर कौर, मैडम जदीप कौर, मैडम हरबंस मैम की अगवाई यह प्रोग्राम असं हर साल मनाते हैं, क्योंकि वैसे तो सारे दिन ही औरतों के हैं, पर एक पर्टिकुलर दिन है जिस दिन असी सारिया महिला अपना काम कार तो छुटकारा लैके थोड़ी जी देर अपने बारे सोचदिया तो विचार पेश कर दी। हर महीने नहीं हो सकता? वैसे साड़ी कोशिश होंदी है कि असी हर महीने प्रोग्राम करिए, पर कुछ लेडीज़ की प्रॉब्लम है कि नहीं निकल पाती, असी कोशिश करते हैं। वैसे तुहाडी विचार बड़ी वधिया, असी कोशिश करांगे कि यह प्रोग्राम असी आए बिन कोई ना कोई एक्टिविटी रखिए ताकि औरतें इकट्ठिया हो सकन ते अपने विचार पेश कर सकन। सो की मैसेज दोगे तुसी लेडीज? मैं तो लेडीज़ नूं यही मैसेज दवांगी कि चाहे राजनीतिक होवे, धार्मिक होवे, समाजिक, हर खेत्र विच अपना पार्टिसिपेट करो, क्योंकि घर के काम तो उन्होंने करने ही है, जदों तो जमिया जदों तो मरना है, एक काम उन्होंने हत्थां चों नहीं छुटने, पर अपना भी एक वजूद है वह साबित करन कि हाँ असीं भी हर खेत्र विच अगे वध सकते हैं, कुछ ना कुछ कर सकते हैं। धन्यवाद। धन्यवाद जी। अज महिला दिवस ते मैं समुचे संसार च, देश च, साढ़े पंजाब प्रदेश च, साढ़े जिले च बसदियां सू महिलावां नूं इस दिवस दियां लख लख वधाइयां भेजदा ते कामना करदा कि साडियां भैणां, साडियां मातावां, साडियां बेटियां इस तरह समाज विच अपना योगदान पाउंदियां रहिण। इहनां दे
ਬੀਬੀਆਂ ਦੇ ਯੋਗਦਾਨ ਕਰਕੇ ਹੀ ਸਮਾਜ ਨੇ ਇੰਨੀ ਤਰੱਕੀ ਕੀਤੀ ਹੈ। ਅੱਜ ਵੱਡੇ ਤੋਂ ਵੱਡੇ ਅਹੁਦੇ ਤੇ ਸਾਡੀਆਂ ਭੈਣਾਂ ਵਿਰਾਜਮਾਨ ਨੇ। ਇਵਨ ਸਾਡੇ ਤਾਂ ਜ਼ਿਲ੍ਹੇ ਦੀ ਮੁਖੀ ਵੀ ਬੀਬੀ ਆਸ਼ਿਕਾ ਜੈਨ ਜੀ ਸਾਡੇ ਡਿਪਟੀ ਕਮਿਸ਼ਨਰ ਨੇ। ਇਸ ਦਿਨ ਜੇ ਦੀ ਗੱਲ ਕਰੀਏ ਤਾਂ ਮਾਤਾ ਗੁਜਰ ਕੌਰ ਨੇ ਇੱਕ ਮਹਿਲਾ ਹੋ ਕੇ ਐਡੀ ਵੱਡੀ ਕੁਰਬਾਨੀ ਕੀਤੀ ਕਿ ਆਪਣੇ 7 ਤੇ 9 ਸਾਲ ਦੇ ਬੱਚਿਆਂ ਨੂੰ ਧਰਮ ਲਈ, ਸਮਾਜ ਲਈ, ਮੁਲਕ ਲਈ ਕੁਰਬਾਨੀ ਦੇਣ ਵਾਸਤੇ ਪ੍ਰੇਰਿਤ ਕੀਤਾ। ਅਤੇ ਇਹੋ ਜਿਹੀ ਵਿਲੱਖਣ ਮਿਸਾਲ ਸਾਡੀ ਇਸ ਪੰਜਾਬ 'ਚੋਂ ਹੀ ਮਿਲ ਸਕਦੀ ਹੈ। ਮੈਂ ਫਿਰ ਦੁਬਾਰਾ ਅੱਜ ਦੇ ਮਹਿਲਾ ਦਿਵਸ 'ਤੇ ਸਮੂਹ ਮਾਤਾਵਾਂ, ਭੈਣਾਂ ਅਤੇ ਬੇਟੀਆਂ ਨੂੰ ਵਧਾਈ ਦਿੰਦਾ ਹੋਇਆ ਕਾਮਨਾ ਕਰਦਾ ਕਿ ਉਹ ਆਪਣਾ ਯੋਗਦਾਨ ਸਾਡੇ ਸਮਾਜ ਨੂੰ ਚੰਗਾ ਬਣਾਉਣ ਲਈ ਇਸੇ ਤਰ੍ਹਾਂ ਪਾਉਂਦੀਆਂ ਰਹਿਣ। ਧੰਨਵਾਦ ਜੀ। ਬੀਬੀ ਜੀ, ਅੱਜ ਮਹਿਲਾ ਦਿਵਸ ਮਨਾਇਆ ਗਿਆ, ਵੱਡੀ ਗਿਣਤੀ ਵਿੱਚ ਸ਼ਹਿਰ ਦੀਆਂ ਔਰਤਾਂ ਨੇ ਮਸ਼ਮੂਲੀਅਤ ਕੀਤੀ ਹੈ। ਅੱਜ ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ ਅਤੇ ਹੋਰ ਵੀ ਜਿਹੜੇ ਸ਼ਹਿਰ ਦੇ ਪਤਵੰਤੇ ਪਹੁੰਚੇ, ਉਹ ਕੀ ਕਹਿਣਾ ਚਾਹੁੰਦੇ? ਮਹਿਲਾ ਦਿਵਸ ਜਿਹੜਾ ਹੈਗਾ ਉਹ ਸਾਨੂੰ ਸਾਰਿਆਂ ਨੂੰ ਮਨਾਉਣਾ ਚਾਹੀਦਾ ਹੈ ਔਰ ਇਹ ਅੰਤਰਰਾਸ਼ਟਰੀ ਲੈਵਲ 'ਤੇ ਮਨਾਇਆ ਜਾਂਦਾ ਹੈ। ਮਹਿਲਾ ਦਿਵਸ ਦੀ ਇੱਕ ਬਹੁਤ ਵੱਡੀ ਅਹਿਮੀਅਤ ਹੈ ਇਹਨੂੰ ਮਨਾਉਣ ਦੀ, ਜਿਹੜਾ ਕਿ ਮਤਲਬ ਬਹੁਤ ਜ਼ਿਆਦਾ ਸਟਰੈਂਥ 'ਚ ਤਾਂ ਬੀਬੀਆਂ ਨੂੰ ਪਤਾ ਹੈ ਮਹਿਲਾ ਦਿਵਸ ਕਿਉਂ ਮਨਾਇਆ ਜਾਂਦਾ। ਅਤੇ ਬਹੁਤ ਵਿਚਾਰੀਆਂ ਘਰੇਲੂ ਔਰਤਾਂ ਹੈ ਜਿਹੜੀਆਂ, ਉਹਨਾਂ ਨੂੰ ਨਹੀਂ ਪਤਾ, ਜਿਹੜੀਆਂ ਕਦੇ ਨਹੀਂ ਬਾਹਰ ਨਿਕਲੀਆਂ, ਨਹੀਂ ਵਿਚਰੀਆਂ ਹੈਗੀਆਂ, ਉਹਨਾਂ ਨੂੰ ਨਹੀਂ ਪਤਾ। ਅਸੀਂ ਇਹ ਫੰਕਸ਼ਨ ਇਸ ਕਰਕੇ ਰੱਖਦੇ ਹਾਂ ਵੀ 8 ਮਾਰਚ ਜਿਹੜਾ ਇਹ ਮਹਿਲਾ ਦਿਵਸ ਹੈ ਇਹ ਮਨਾਇਆ ਜਾਂਦਾ। ਇਹ ਕਿਉਂ ਮਨਾਇਆ ਜਾਂਦਾ, ਇਹਦਾ ਮਕਸਦ ਕੀ ਹੈ? ਇਹ ਅਸੀਂ ਤਾਂ ਕਰਕੇ ਹਰ ਸਾਲ ਮਨਾਉਂਦੇ ਹਾਂ ਅਤੇ ਹਰ ਸਾਲ ਅਸੀਂ ਬੀਬੀਆਂ ਦਾ ਇੱਦਾਂ ਹੀ ਭਰਮਾ ਇਕੱਠ ਕਰਕੇ ਅਸੀਂ ਬੀਬੀਆਂ ਨੂੰ ਵੱਧ ਤੋਂ ਵੱਧ ਜਾਗਰਿਤ ਕਰਨ ਵਾਸਤੇ ਮਹਿਲਾ ਦਿਵਸ ਨੂੰ ਮਨਾਉਂਦੇ ਹਾਂ। ਤੁਸੀਂ ਵੀ ਰਾਜਨੀਤੀ ਦੇ ਨਾਲ ਜੁੜੇ ਹੋ, ਲੰਮੇ ਸਮੇਂ ਤੋਂ ਮੰਗ ਉੱਠਦੀ ਆ ਰਹੀ ਹੈ ਕਿ ਜਿਹੜੇ ਮਹਿਲਾ ਹੈ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਜਾਂ ਇਲੈਕਸ਼ਨ ਹੁੰਦੀ ਹੈ ਕਿਤੇ ਵੀ 50% ਕੋਟਾ ਜਿਹੜਾ ਉਹਨਾਂ ਦਾ ਪੱਕਾ ਕਰਨਾ ਚਾਹੀਦਾ ਤਾਂ ਜੋ ਕਿ ਵੱਧ ਚੜ੍ਹ ਕੇ ਜਿਹੜੀ ਲੇਡੀਜ਼ ਹੈ ਉਹ ਇਸ ਖੇਤਰ ਦੇ ਵਿੱਚ ਵੀ ਆ ਸਕਣ ਰਾਜਨੀਤੀ ਦੇ ਵਿੱਚ? ਕਿਵੇਂ ਦੇਖਦੇ ਹੋ ਸਭ ਨੂੰ ਕਿ ਹੋਣਾ ਚਾਹੀਦਾ? ਬਿਲਕੁਲ ਹੋਣਾ ਚਾਹੀਦਾ। ਜਦੋਂ ਮਹਿਲਾ ਹਰ ਖੇਤਰ ਦੇ ਵਿੱਚ ਪਾਰਟੀਸਪੇਟ ਕਰਦੀ ਹੈ, ਆਪਾਂ ਕੋਈ ਵੀ ਖੇਤਰ ਲਾ ਲਓ, ਧਾਰਮਿਕ ਖੇਤਰ ਲਾ ਲਓ, ਸਮਾਜਿਕ ਖੇਤਰ ਲਾ ਲਓ, ਰਾਜਨੀਤਿਕ ਖੇਤਰ ਲਾ ਲਓ, ਹਾਊਸ ਵਾਈਫ ਲਾ ਲਓ, ਹਰ ਕੋਨੇ ਦੇ ਵਿੱਚ ਲੇਡੀਜ਼ ਪਾਰਟੀਸਪੇਟ ਕਰਦੀ ਹੈ ਤਾਂ 50% ਜਿਹੜਾ ਕੋਟਾ ਉਹ ਲੇਡੀਜ਼ ਨੂੰ ਮਿਲਣਾ ਚਾਹੀਦਾ, ਜ਼ਰੂਰੀ ਮਿਲਣਾ ਚਾਹੀਦਾ। ਕੁਰਾਲੀ ਵਿਖੇ ਸਾਡੀ ਮਹਿਲਾ ਦੀ ਪ੍ਰਧਾਨ ਬੀਬੀ ਜਗਮੀਤ ਕੌਰ ਦੀ ਅਗਵਾਈ ਥੱਲੇ ਬਹੁਤ ਵੱਡੇ ਪੱਧਰ 'ਤੇ ਮਹਿਲਾ ਦਿਵਸ ਮਨਾਇਆ ਗਿਆ ਜੋ ਕਿ ਸਾਰੇ ਸੰਸਾਰ ਵਿੱਚ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ। ਅੱਜ ਸਾਨੂੰ ਸਮੁੱਚੀ ਦੁਨੀਆ ਵਿੱਚ ਬੋਲਣਾ ਨਹੀਂ ਚਾਹੀਦਾ ਕਿ ਮਹਿਲਾ ਸ਼ਕਤੀ ਦਾ, ਨਾਰੀ ਦਾ, ਬੀਬੀਆਂ ਭੈਣਾਂ ਦਾ ਬਹੁਤ ਵੱਡਾ ਅਹਿਮ ਰੋਲ ਰਿਹਾ ਜੋ ਤੋਂ ਦੁਨੀਆ ਬਣੀ ਹੈ। ਬਤੌਰ ਮਾਤਾ, ਬਹੂ, ਬੇਟੀ, ਭੈਣ ਦੇ ਤੌਰ 'ਤੇ ਜੋ ਇਹਨਾਂ ਨੇ ਕਾਲਨਾ ਕਾਲੀ ਹੈ, ਅੱਜ ਸਮਾਜ ਦਾ ਇੱਕ ਮੈਂ ਸਮਝਦਾ ਅੱਧਾ ਅੰਗ ਹੈ ਮਹਿਲਾ, ਜਿਸ ਤੋਂ ਬਿਨਾਂ ਗੁਜ਼ਾਰਾ ਨਹੀਂ ਹੋ ਸਕਦਾ। ਸਾਡੀਆਂ ਬਹੁਤ ਸਾਰੀਆਂ ਮਹਿਲਾਵਾਂ ਪੜ੍ਹ ਲਿਖ ਕੇ ਹਰ ਖੇਤਰ 'ਚ ਅੱਗੇ ਜਾ ਰਹੀਆਂ, ਕੋਈ ਖੇਡਾਂ ਵਿੱਚ ਹੈ, ਕੋਈ IAS 'ਚ ਹੈ, ਕੋਈ PCS 'ਚ ਹੈ, ਕੋਈ ਡਾਕਟਰ ਹੈ, ਵਕੀਲ ਹੈ। ਮੈਂ ਤਾਂ ਇਹੀ ਕਹਿਣਾ ਚਾਹਾਂਗਾ ਅੱਜ ਦੇ ਦਿਨ ਕਿ ਸਾਰੇ ਸਮਾਜ ਨੂੰ ਇਕੱਠੇ ਹੋ ਕੇ ਮਹਿਲਾ ਸ਼ਕਤੀ ਨੂੰ ਹੋਰ ਬੜਾਵਾ ਦੇਣਾ ਚਾਹੀਦਾ, ਅੱਗੇ ਲਾਉਣਾ ਚਾਹੀਦਾ, ਤਾਂ ਕਿ ਜਿਹੜੀ ਸਾਡੀਆਂ ਕੁੜੀਆਂ ਅੱਗੇ ਪਨੀਰੀ ਅੱਗੇ ਆ ਰਹੀ ਹੈ, ਸਾਡੀਆਂ ਬੇਟੀਆਂ, ਉਹਨਾਂ ਨੂੰ ਚੰਗੀ ਟ੍ਰੇਨਿੰਗ ਮਿਲ ਸਕੇ, ਉਤਸ਼ਾਹ ਮਿਲ ਸਕੇ, ਮਾਂ ਬਾਪ ਵੱਲੋਂ ਆਸ਼ੀਰਵਾਦ ਮਿਲੇ ਤਾਂ ਕਿ ਅੱਗੇ ਵੱਧ ਕੇ ਸਾਡੇ ਚੰਗੇ ਸਮਾਜ ਦੀ ਸਿਰਜਣਾ ਕਰ ਸਕਣ। ਜੀ, ਗੱਲਬਾਤ ਕਰਦੇ ਆਪਾਂ ਬਲਵਿੰਦਰ ਕੌਰ ਜੀ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਅਮਰਜੀਤ ਧਮਾਨ ਚੈਨਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਮੌਕਾ ਦਿੱਤਾ। ਮਹਿਲਾ ਦਿਵਸ ਦੀਆਂ ਮੈਂ ਸਾਰੀਆਂ ਜਿੰਨੀਆਂ ਵੀ ਮੇਰੀਆਂ ਭੈਣਾਂ ਮਾਵਾਂ ਸਭ ਨੂੰ ਵਧਾਈ ਦਿੰਦੀ ਹਾਂ। ਨਾਰੀ ਇੱਕ ਇਹੋ ਜਿਹੀ ਸ਼ਕਤੀ ਹੈ ਨਾ, ਜੇ ਕੋਈ ਵੀ ਆਦਮੀ ਜਾਂ ਕੋਈ ਵੀ ਕਾਮਯਾਬ ਹੁੰਦਾ, ਇੱਕ ਨਾਰੀ ਦਾ ਹੱਥ ਹੁੰਦਾ ਉਸ ਵਿੱਚ ਉਹਨੂੰ ਕਾਮਯਾਬ ਕਰਨ ਵਾਸਤੇ। ਇਹ ਘਰ ਦੀ ਨੀਂਹ ਹੈ, ਇੱਕ ਬਹੁਤ ਤਕੜੀ ਨੀਂਹ ਹੈ, ਇਸ ਤੋਂ ਬਿਨਾਂ ਕਾਮਯਾਬੀ ਨਹੀਂ ਹੈ। ਅਤੇ ਮੈਂ ਤਾਂ ਇਹੀ ਕਹੂੰਗੀ, ਨਾਰੀ ਜੋ ਵੀ ਘਰ ਦੇ ਵਿੱਚ ਰਹਿੰਦੀ ਆ ਸਾਰੀਆਂ ਬਾਹਰ ਆਉਣ, ਆਪਣੀ ਸ਼ਕਤੀ ਦਿਖਾਉਣ। ਇੰਨੀ ਇਹਨਾਂ ਦੇ ਵਿੱਚ ਸ਼ਕਤੀ ਹੈ ਨਾ ਵੀ ਜਿਹੜੇ ਕੰਮ ਨੂੰ ਹੱਥ ਪਾ ਲੈਣ ਉਹਨੂੰ ਸਿਰੇ ਚੜ੍ਹਾ ਕੇ ਹਟਦੀਆਂ ਹੈਗੀਆਂ। ਸਾਰੀਆਂ ਜਿੰਨੀਆਂ ਵੀ ਘਰ ਦੇ ਵਿੱਚ
लेडीज़ रहनी आ सारियां नू बाहर आना चाहिए आ रल मिल के आपां एकजुट हो के महिला दिवस मनाना चाहिए। मैं तो कहनी जिहड़ा साल भी आउंदा महीने महीने बाद आवे तां कि सारियां लेडीज़ जागरूक होण अपने हक्कां वास्ते आपां नू पता होना चाहिए भी साडे हक की हैगे आ। आपां कोई छोटा जिहा हुंदा ना असी किसी की मिन्नत करते हैं भी तू मैनू दसी तू मैनू क्यों आप क्यों उन्हां ते मुहताज हुंदे आ जद सानू परमात्मा ने एड्डी वड्डी शक्ति दित्ती हुई है तो आप अपना काम खुद क्यों नहीं करते। हौली हौली आप इस करके आपां कहने मैं सारियां नू बेनती करती हाँ भी आप रल मिल के कट्ठे होइए कट्ठे होकर अपने हक्कों बारे जाणू होइए तो अपना हक अपने हक लईए आप भी जो भी साडे हक है जो भी साडे रूल चल रहे कोई भी कानून चल रहा आपां नू पता ही नहीं हुंदा जिद्दन कोई लाउंदा आपां उद्दन नू लग जाने हैं। इस करके सारियां औरतां नू आपां नू कट्ठे हो के अपने हक्कों बारे कानून बारे जानकारी होनी चाहिए। धन्यवाद थैंक यू सो मच। सत श्री अकाल जी। सत श्री अकाल जी। ਸਾਡਾ ਸ਼ੁਭ ਨਾਮ ਮੇਰਾ ਨਾਮ ਨਰਿੰਦਰ ਕੌਰ ਵਾਲੀਆ ਜੀ। ਅੱਜ ਮਹਿਲਾ ਦਿਵਸ ਮਨਾਇਆ ਤੁਸੀਂ ਕੀ ਕਹੋਗੇ ਮਹਿਲਾਵਾਂ ਬਾਰੇ? ਮਹਿਲਾਵਾਂ ਬਾਰੇ ਸਾਰਿਆਂ ਨੂੰ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਮਹਿਲਾ ਦਿਵਸ ਬਾਰੇ। ਇਹਦੇ 'ਚ ਮੇਰੇ ਇੱਕ ਪਰਸਨਲ ਵੀ ਹੈਗਾ ਇੱਕ ਮੇਰੀ ਲਾਈਫ ਦਾ ਇੱਕ ਪਰਸਨਲ ਐਕਸਪੀਰੀਅੰਸ ਹੈਗਾ ਜਦੋਂ ਕੋਈ ਟਾਈਮ ਸੀਗਾ ਜਦੋਂ ਕੁੜੀਆਂ ਨੂੰ ਨਹੀਂ ਪੜ੍ਹਾਇਆ ਜਾਂਦਾ ਸੀਗਾ ਜੀ ਸਾਡੇ ਪਰਿਵਾਰਾਂ 'ਚ ਪੁਰਾਣੇ ਜ਼ਮਾਨੇ 'ਚ ਵੀ ਸੀਗਾ ਜਿਵੇਂ ਅਸੀਂ ਵੀ ਬੜੀ ਮੁਸ਼ਕਲ ਨਾਲ ਪੜ੍ਹੇ ਹਾਂ ਸਾਡੇ ਫਾਦਰ ਨੇ ਸਾਨੂੰ ਪੜ੍ਹਾਇਆ। ਅਸੀਂ ਪੰਜ ਭੈਣ ਭਰਾ ਸੀ ਤਿੰਨ ਭੈਣਾਂ ਤਿੰਨੇ ਕਲਾਸ ਵਨ ਆਫਿਸਰ ਰਿਟਾਇਰ ਹੋਈਆਂ ਸੀ ਜੀ ਤਿੰਨੇ ਭੈਣਾਂ ਜੋਬ ਕਰਦੀਆਂ ਸੀਗੀਆਂ ਅਸੀਂ ਜੀ ਅਤੇ ਉਸ ਤੋਂ ਬਾਅਦ ਮੈਂ ਪੰਜਾਬ ਸਿਵਲ ਸੈਕਟਰ 'ਚ ਜੀ ਮੇਰੀ ਜੋਬ ਲੱਗੀ ਮੇਰੀ ਛੋਟੀ ਸਿਸਟਰ ਏਮਸ ਦਿੱਲੀ ਵੱਡੀ ਸਿਸਟਰ ਮੇਰੀ 17 'ਚ ਸੀਗੀ ਤਿੰਨੇ 'ਚ ਜੋਬ ਕਰਦੀਆਂ ਸੀਗੀਆਂ ਮਤਲਬ ਕਿ ਉਸ ਜ਼ਮਾਨੇ 'ਚ ਜਦੋਂ ਕਿ ਚਾਚੇ ਤਾਏ ਭੈਣਾਂ ਭਰਾਵਾਂ ਕੋਈ ਨਹੀਂ ਚਾਹੁੰਦਾ ਸੀ ਬੱਚੇ ਪੜ੍ਹਨ ਕਿਸੇ ਦੇ ਵੀ ਨਾ ਅਸੀਂ ਤੰਗੀਆਂ ਵੀ ਕੱਟੀਆਂ ਬੜੀਆਂ ਉਹਨਾਂ ਜ਼ਮਾਨਿਆਂ 'ਚ ਸਾਡੇ 'ਤੇ ਤਲਵਾਰ ਵੀ ਰਹਿੰਦੀ ਸੀਗੀ ਕੋਈ ਵੀ ਸ਼ਿਕਾਇਤ ਨਹੀਂ ਆਉਣੀ ਚਾਹੀਦੀ ਤਾਂ ਤੁਹਾਨੂੰ ਅਸੀਂ ਪੜ੍ਹਾਵਾਂਗੇ ਘਰ ਦੇ ਕੰਮ ਵੀ ਕਰਨੇ ਆ ਸਭ ਕੁਛ ਕਰਨਾ ਤਾਂ ਤੁਹਾਨੂੰ ਪੜ੍ਹਾਇਆ ਜਾਊਗਾ। ਪਰਮਾਤਮਾ ਦੀ ਕਿਰਪਾ ਹੋਈ ਜਿਹਦੇ ਕਿ ਹੁਣ ਮੈਂ ਰਿਟਾਇਰ ਹੋਏ ਨੇ ਮੈਨੂੰ 10-11 ਸਾਲ ਹੋ ਗਏ ਗਵਰਨਮੈਂਟ ਪੈਨਸ਼ਨ ਦੇ ਰਹੀ ਹੈ 40-50 ਹਜ਼ਾਰ ਪੈਨਸ਼ਨ ਮਿਲਦੀ ਹੈ ਜਿਹਦੇ 'ਚ ਮੈਂ ਬਹੁਤ ਸੈਟਿਸਫਾਈ ਹਾਂ। ਨੌਕਰੀ ਕੀਤੀ ਹੈ ਬੜੀ ਉਹਦੇ ਨਾਲ ਆਪਣੇ ਤਨ ਮਨ ਧਨ ਨਾਲ ਨੌਕਰੀ ਕੀਤੀ ਹੈ ਕਿਸੇ ਦੇ ਕੋਈ ਕਿਸੇ ਦੀ ਕੋਈ ਰਿਸ਼ਵਤ ਨਹੀਂ ਕੋਈ ਕੁਛ ਨਹੀਂ ਕਿਸੇ ਦਾ ਕੋਈ ਦਿਲ ਨਹੀਂ ਦੁਖਾਇਆ ਐਨ ਟਾਈਮ ਨਾਲ ਦਫ਼ਤਰ ਗਏ ਹਾਂ। ਸਭ ਤੋਂ ਬੜੇ ਸੀ ਡਿਸਿਪਲਿਨ 'ਚ ਰਹੇ ਹਾਂ ਸਾਰੀ ਜ਼ਿੰਦਗੀ ਆਪਣੇ ਬੱਚਿਆਂ ਨੂੰ ਵੀ ਡਿਸਿਪਲਿਨ ਸਿਖਾਇਆ ਹੁਣ ਤੱਕ ਵੀ ਮੇਰੇ ਘਰ 'ਚ ਡਿਸਿਪਲਿਨ ਚੱਲਦਾ ਆ ਰਿਹਾ ਜਿਹਦੇ 'ਚ ਮੈਨੂੰ ਮੈਂ ਆਪਣੀ ਭੈਣਾਂ ਨੂੰ ਆਪਣੀਆਂ ਛੋਟੀਆਂ ਭੈਣਾਂ ਨੂੰ ਬੜੀਆਂ ਨੂੰ ਵੀ ਇਹ ਨਸੀਹਤ ਦਿੰਦੀ ਹਾਂ ਮਹਿਲਾ ਦਿਵਸ 'ਤੇ ਕਿ ਸਾਰੇ ਆਪਣੇ ਆਪਣੇ ਬੱਚਿਆਂ ਨੂੰ ਪੜ੍ਹਾਓ ਖਾਸ ਕਰਕੇ ਕੁੜੀਆਂ ਨੂੰ। ਅੱਜ ਕੱਲ੍ਹ ਜ਼ਮਾਨੇ 'ਚ ਕੁੜੀਆਂ ਕਿਹੜੀਆਂ 'ਚ ਕਿਹੜਾ ਕੰਮ ਨਹੀਂ ਕਰ ਸਕਦੀਆਂ ਪਾਇਲਟ ਤੱਕ ਦੇਖੋ ਮਿਲਟਰੀ 'ਚ ਦੇਖੋ ਫੌਜ 'ਚ ਦੇਖੋ ਜਲ ਥੈਲ ਸਲ ਸੈਨਾ ਸਾਰੀ ਥਾਵਾਂ 'ਤੇ ਆਪਣੀਆਂ ਭੈਣਾਂ ਆਪਣੇ ਬਿਰਾਜਮਾਨ ਹੈ ਮੈਨੂੰ ਉਹਨਾਂ 'ਤੇ ਸਾਰਿਆਂ 'ਤੇ ਬਹੁਤ ਮਾਣ ਹੈ। ਸਾਰਿਆਂ ਨੂੰ ਪਰਮਾਤਮਾ ਰਾਜ਼ੀ ਰੱਖੇ ਸਾਰੇ ਘਰ 'ਚ ਕੁੜੀਆਂ ਨੂੰ ਜਿਸ ਮੈਂ ਤਾਂ ਆਪ ਕੁੜੀ ਦੀ ਮੰਗ ਕਰਦੀ ਹਾਂ ਮੈਂ ਤਾਂ ਘਰ ਮੇਰੇ ਘਰ ਪੋਤੀ ਹੁੰਦੀ ਮੈਂ ਤਾਂ ਬਹੁਤ ਖੁਸ਼ ਹੋਣਾ ਸੀਗਾ ਪਰ ਇੱਕੋ ਹੀ ਬੱਚਾ ਰਹਿ ਗਿਆ ਮੇਰੇ ਘਰ ਨੈਕਸਟ ਬੱਚਾ ਨਹੀਂ ਹੋਇਆ ਪੋਤੀ ਨਹੀਂ ਹੋਈ ਮੈਨੂੰ ਬੜੀ ਉਮੀਦ ਹੈ ਮੈਨੂੰ ਮੈਂ ਚਾਹੁੰਦੀ ਮੇਰੀ ਬੇਟੀ ਪ੍ਰੈਗਨੈਂਟ ਹੈ ਵੀ ਉਹਦੇ ਘਰ ਬੇਟੀ ਹੋਵੇ ਉਹਦੇ ਕੋਲ 2 ਬੇਟੇ ਮੈਂ ਚਾਹੁੰਦੀ ਮੇਰੀ ਦੋਤੀ ਹੋਵੇ ਮੈਨੂੰ ਬਹੁਤ ਖੁਸ਼ੀ ਹੈ ਕੁੜੀਆਂ ਦੀ ਮੈਂ ਅਸੀਂ ਕੁੜੀਆਂ ਦੇ ਸਾਰੇ ਤਿਉਹਾਰ ਮਨਾਉਂਦੇ ਹਾਂ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਕੋਈ ਗਲਤੀ ਮਲਤੀ ਹੋਵੇ ਤਾਂ ਮਾਫ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।